ये मच्छी बनी है, ये भाई ने बनाई है, देखो ये व्यू। दुनिया का इत्थे कोई अंत नहीं है यार, मतलब कि देख सकते दुनिया इत्थों, मतलब कि सिरे कुछ भी नहीं सीगा, खाली पिया सीगा बीज पूरा, ते हुण इत्थे भर गई है दुनिया। तकरीबन ना इत्थे 50,000 तो दुनिया उपर आती है, इत्थे दुनिया एक दिन के अंदर। तो सब तो बड़ा बीच है, मतलब जिनी दुनिया इत्थे है ना, इन्नी ही परली साइड है, इन्नी उधर वाली साइड है। ये तो तुम खाली लग रहा भी तुम हाना दुनिया, ये और देखो कि पोल्यूशन इतने खड़ा है बहुत ज्यादा। सत श्रीकाल जी, मैं थोड़ा दिल रंधावा। शाम के बाद चुके ने इस टाइम के पांच, तो असी हूँ पहुँच चुके हैं मरीना बीच, जो कि सवेरे बंद सीगा साइकलोन के कारण, कम से कम 3-4 दिन बंद सीगा साइकलोन के कारण। अपना तुम्हें पहले ब्लॉग दस्या सीगा कि वह सवेरे पुलिस खड़ी सी, उन्होंने बंद किया होगा, पर फिर बाद पता लग गया कि हाँ भी हूँ खुल गया आ, तो आप आ गए। पर देख सकते हो साइकलोन के करके पानी इतने तक आ गया, क्योंकि देखो जगह गिली है, जोड़ा समुद्र से हम देखो कि पिछे चल गया आ, उत्थे दुकाना लगी हैं, पर पानी की सीगा इतने तक आ चुक ही। तो देख लो समुद्र का पानी हले भी इतने हैगा आ। तो हूँ आप जा रहे अगे, दुनिया देखो भर गई है पूरी, इतने आनी स्टार्ट हो गई है अगे। इस टाइम दुनिया अगे है, जो कि पिछे दे पार्किंग है। तो हूँ आप जाने अगे, जिदा कि तुम मैं पहला दस्या कि अपनी सीरीज चल रही है चेन्नई की, तो अपना 7वां एपीसोड में तुहाडा वेलकम है। तो वर्ल्ड दे विच भी वड्डे बीचों के गिणिया जाता है, वर्ल्ड दे विच वड्डे बीचों में गिणिया जाता है। तुम देख सकते हो बहुत ही वड्डा एरिया है, देखो ये पूरा बीच ही है यार, मतलब बहुत कम से कम कई किलोमीटर के बीच है। ठीक है जी, तो आप हूँ जाने अगे वाली साइड, तो चलिए फिर, चलो फिर चलते आप। मॉर्निंग के टाइम पूरा बीच बंद सीगा, हूँ तुम देख सकते हो जो पता लग्या कि हाँ भी परमिशन मिल गई है खोलन की, तो दुनिया किदा एकदम भर गई है। तो इदा लगता कि पहला सवेर का कद बंद है ही नहीं, पर यह कि तुम देख सकते हो पानी इतने तक भी आएगा रोड तक। ठीक है जी, डबल रोड है अपना हाईवे तो थले, जो छोटा रोड है जरा मार्केट का रोड है, इतना पार्किंग एरिया है, वह पूरा पूरा भी पानी भर गया। आके अपनी दुकाना खोल रहे हैं बेचारे, ठीक है कई दिन बंद ही पे, तो कुछ आके अपनी दुकाना आ गए सैट सुट कर रहे हैं, तो कई ने अपनी सैट कर दी ना आके पहला ही टाइम नाल, जो उन्होंने पता लग गया भी हाँ भी खुल गई है, तो तुम देख सकते हो। ठीक है जी, ये इत्थे दी गलबात है जी। इत्थे दा खान पान भी थोड़ा अलग जिहा ही है अपने उधर नालों, ये इधर हाउस राइडिंग हो रही है देख सकते हो। ठीक है जी, तुम देख सकते हो यार दुनिया उस टाइम कितने भी नहीं है सी, हूँ दुनिया मतलब कि पता नहीं कितों कितों निकल के आ रही है। हाली वो परली साइड देख सकते सी, ए जूम करना मैं, वो देखो वो पूरी मार्केट आना है अगे, बहुत दूर है, जूम करके तुम्हें लग रहा बहुत दूर जाना है अपना, जो कि पानी बहुत पिछे चल गया है हूँ। ठीक है जी, तो देखते हैं जाके बीच का नज़ारा। पानी ने पानी तो अगे किसी का जोर नहीं मेरे वीरो, दुनिया देखो कितों कितों निकल के आई है, कुछ पता नहीं लग रहा कितों के बंदे कितों आ गए।
ਬਾਰਿਸ਼ ਦਾ ਹਲੇ ਵੀ ਮੌਸਮ ਹੈ ਦੇਖ ਸਕਦੇ ਤੁਸੀਂ। ਅਸੀਂ ਪੂਰੇ ਸੈਂਟਰ ਦੇ ਵਿੱਚ ਹਾਂ, ਇੱਧਰ ਵੀ ਬਰਾਬਰ ਹੈ ਅਤੇ ਇੱਧਰ ਵੀ ਬਰਾਬਰ ਹੈ, ਠੀਕ ਹੈ ਜੀ। ਬਹੁਤ ਵੱਡਾ ਬੀਚ ਹੈ, ਲੰਬਾਈ ਵਿੱਚ ਤਾਂ ਯਾਰ ਕੋਈ ਗਿਣਤੀ ਨਹੀਂ ਹੈ, ਤੁਸੀਂ ਦੇਖ ਸਕਦੇ ਹੋ ਯਾਰ ਬਹੁਤ ਦੂਰ ਤੱਕ ਫੈਲਿਆ ਹੋਇਆ ਹੈ। ਹੈ ਜੂਮ ਤੋਂ ਵੀ ਅੱਗੇ ਹੈ ਮੇਰੀ ਜੂਮ, ਜਿਹੜੀ ਮੇਰੇ ਫੋਨ ਦੀ ਜੂਮ ਹੈ ਇਸ ਤੋਂ ਵੀ ਅੱਗੇ ਹੈ। ਇਹ ਸਟਾਰਟ ਪੁਆਇੰਟ ਹੈ ਜਿਹੜਾ ਬੀਚ ਦਾ, ਆਪਾਂ ਅੱਗੇ ਵੀ ਜਾਵਾਂਗੇ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਇੱਕ ਹੋਰ ਬੀਚ, ਆਪਾਂ ਉੱਥੇ ਵੀ ਜਾਵਾਂਗੇ। ਅਤੇ ਕੋਸ਼ਿਸ਼ ਇਹ ਹੈ ਕਿ ਆਏ ਤਾਂ ਆਉਣ ਹਰ ਇੱਕ ਚੀਜ਼ ਨੂੰ ਕਵਰ ਕਰਕੇ ਜਾਈਏ। ਮੈਂ ਤਾਂ ਇਹੀ ਦੁਆਵਾਂ ਕਰਦਾ ਸੀ ਇੱਕ ਵਾਰ ਆਪਾਂ ਦੇਖ ਕੇ ਜਾਈਏ। ਹੁਣ ਕਿ ਇੱਥੋਂ ਪਾਣੀ ਨਿਕਲਿਆ ਸਾਰੀ ਜਗ੍ਹਾ ਤੋਂ ਅਤੇ ਮੱਛੀ ਦੀ ਸਮੈਲ ਆ ਰਹੀ ਹੈ, ਮੱਛਲੀਆਂ ਦੀ ਸਮੈਲ ਆ ਰਹੀ ਹੈ, ਕਿਉਂਕਿ ਵੈਸੇ ਜੇ ਧੁੱਪ ਲੱਗ ਜਾਂਦੀ ਇਹਨੂੰ 2-3 ਦਿਨ ਅਤੇ ਰੇਤ ਨੇ ਸੁੱਕ ਜਾਣਾ ਸੀਗਾ। ਹੁਣ ਇਹ ਗਿੱਲਾ ਰੇਤ ਆ ਸਾਰਾ ਪੂਰਾ, ਤੁਸੀਂ ਦੇਖ ਸਕਦੇ ਹੋ ਉੱਪਰਲੀ ਸਾਈਡ ਪੂਰਾ ਪਾਣੀ ਹੈ ਵਿੱਚ ਜਿਹੜਾ ਆਇਆ ਹੋਇਆ ਆ, ਉਹ ਮਤਲਬ ਕਿ ਥੋੜ੍ਹਾ ਜਿਹਾ ਡੈਪਥ ਵਾਲਾ ਏਰੀਆ ਆ, ਇਸ ਕਰਕੇ ਉੱਥੇ ਪਾਣੀ ਹੈ। ਬਾਕੀ ਪਾਣੀ ਪੂਰਾ ਪਿੱਛੇ ਚੱਲ ਗਿਆ, ਹੁਣ ਇਹ ਸਾਈਕਲੋਨ ਦੇ ਕਾਰਨ ਅੱਗੇ ਆ ਗਿਆ ਸੀਗਾ ਸਾਰਾ ਪਾਣੀ, ਤੁਸੀਂ ਹਿਸਾਬ ਲਾ ਲਓ ਕਿੰਨੀ ਅੱਗੇ ਆ ਗਿਆ ਸੀ। ਉਹ ਜਿਹੜੀਆਂ ਸ਼ੋਪਾਂ ਦਿਖਾਈ ਦੇ ਰਹੀਆਂ ਨੇ ਨਾ, ਉਸ ਤੱਕ ਪਾਣੀ ਆ ਗਿਆ ਸੀ, ਅਤੇ ਦੇਖ ਲਓ ਹੁਣ ਪਾਣੀ ਪਿੱਛੇ ਚੱਲ ਗਿਆ। ਇਹ ਚੱਕਰ ਹੈ ਮੇਰੇ ਵੀਰੋ, ਇਸ ਕਰਕੇ ਸਵੇਰੇ ਜਿਹੜਾ ਸੀਗਾ ਬੰਦ ਸੀਗਾ। ਹੁਣ ਆਪਾਂ ਪਹੁੰਚ ਗਏ ਹਾਂ ਬੀਚ ਦੇ ਕੋਲ, ਇਹ ਦੇਖ ਸਕਦੇ ਹੋ ਇੱਥੇ ਝੂਲੇ ਚੱਲ ਰਹੇ ਆ। ਹੁਣ ਤਾਂ ਪਾਣੀ ਬਹੁਤ ਸ਼ਾਂਤ ਹੋ ਗਿਆ, ਸਵੇਰੇ ਬਹੁਤ ਛੱਲਾ ਮਾਰ ਰਿਹਾ ਸੀਗਾ ਪਾਣੀ, ਅਤੇ ਪਾਣੀ ਥੋੜ੍ਹਾ ਹੈ ਵੀ ਅੱਗੇ ਸੀਗਾ, ਹੁਣ ਤਾਂ ਪਿੱਛੇ ਚੱਲ ਗਿਆ ਪਾਣੀ, ਠੀਕ ਹੈ ਜੀ। ਹੁਣ ਵੀ ਪਾਣੀ ਬਹੁਤ ਛੱਲਾ ਮਾਰ ਰਿਹਾ ਮੇਰੇ ਵੀਰੋ, ਪਰ ਇਹ ਹੈ ਕਿ ਸਾਈਕਲੋਨ ਜਿਹੜਾ ਸੀਗਾ ਉਹ ਟਲ ਗਿਆ ਆ, ਅਤੇ ਪਾਣੀ ਦੀ ਛੱਲਾਂ ਇੱਦਾਂ ਆ ਰਹੀਆਂ ਨੇ ਜਿੱਦਾਂ ਇਹ ਸਾਈਕਲੋਨ ਹਲੀ ਵੀ ਮਤਲਬ ਕਿ ਉਹਦੇ ਅਸੀਂ ਵਿੱਚ ਹੁਣ ਤੈਰ ਨਹੀਂ ਸਕਦੇ, ਕਿਉਂਕਿ ਜਿੱਦਾਂ ਕਿ ਪਹਿਲਾਂ ਬੰਦੇ ਵਿੱਚ ਤੈਰਦੇ ਸੀਗੇ ਕਿ ਪਤਾ ਹੁਣ ਵੀ ਤੈਰ ਰਹੇ ਹੋਣ, ਪਰ ਨਹੀਂ ਤੈਰਨ ਦੇ ਰਹੇ ਹੋਣਗੇ ਸ਼ਾਇਦ, ਕਿਉਂਕਿ ਸਾਈਕਲੋਨ ਦਾ ਖਤਰਾ ਆ। ਇਹ ਵੀ ਅੱਜ ਹੀ ਖੁੱਲ੍ਹਿਆ ਆ, ਨਹੀਂ ਤਾਂ ਖੁੱਲ੍ਹਣਾ ਨਹੀਂ ਸੀਗਾ ਇਹ। ਲਓ ਜੀ ਵੀਰੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਬੀਚ ਦੇ ਐਂਡ ਪੁਆਇੰਟ 'ਤੇ। ਇਹ ਤੁਹਾਨੂੰ ਹੁਣ ਦਿਖਾਉਂਦੇ ਹਾਂ ਪਾਣੀ ਦੀ ਲਹਿਰਾਂ, ਇਹ ਦੇਖੋ ਪਿੱਛੇ ਵਾਲੀ ਸਾਈਡ ਪਾਣੀ ਬਹੁਤ ਫਾਸਟ ਆ ਰਿਹਾ ਯਾਰ, ਇਹ ਦੇਖੋ ਪੂਰੀਆਂ ਲਹਿਰਾਂ ਜਿਹੜੀਆਂ ਬੜੀਆਂ ਮਤਲਬ ਕਿ ਤੇਜ਼ ਆ ਰਹੀਆਂ ਨੇ ਸਾਈਕਲੋਨ ਕਰਕੇ। ਬਾਕੀ ਮੈਂ ਤੁਹਾਨੂੰ ਅੱਗੇ ਹੋ ਕੇ ਦਿਖਾਉਂਦਾ ਆ। ਕੋਈ ਨਹੀਂ ਇੱਥੇ ਯਾਰ ਨਹਾਉਣ ਵਾਸਤੇ ਇਸ ਟਾਈਮ ਕੋਈ ਨਹੀਂ ਆ ਰਿਹਾ ਯਾਰ, ਕਿਉਂਕਿ ਰਿਸਕ ਹੈ। ਪਾਣੀ ਬਹੁਤ ਜ਼ਿਆਦਾ ਮਤਲਬ ਕਿ ਇਸ ਟਾਈਮ ਵਿੱਚ ਬਹੁਤ ਪਾਣੀ ਦੀ ਜਿਹੜੀ ਰਫਤਾਰ ਆ ਬਹੁਤ ਤੇਜ਼ ਆ ਯਾਰ। ਅੰਦਰ ਤੋਂ ਬੰਦਾ ਤੈਰਨੇ ਵਾਲਾ ਵੀ ਉਹ ਵੀ ਨਹੀਂ ਕਾਬੂ ਕਰ ਪਾਏਗਾ। ਕੁਛ ਟਾਈਮ ਪਹਿਲੇ ਅੰਡੇਮਾਨ ਨਿਕੋਬਾਰ ਮੈਂ ਆਇਆ ਥਾ, ਉਹ ਤੋਂ 2004 ਕਾ ਪਤਾ ਹੀ ਹੋਗਾ ਆਪਕੋ ਕਿਸ ਸੁਨਾਮੀ ਆਈ ਥੀ ਜਬ ਖਤਮ ਹੋ ਗਿਆ ਥਾ। ਇਹ ਦੇਖ ਸਕਦੇ ਹੋ ਮੇਰੇ ਵੀਰੋ ਵਿਊ, ਦੁਨੀਆਂ ਦਾ ਇੱਥੇ ਕੋਈ ਅੰਤ ਨਹੀਂ ਹੈ ਯਾਰ, ਮਤਲਬ ਕਿ ਦੇਖ ਸਕਦੇ ਦੁਨੀਆ ਇੱਥੋਂ ਮਤਲਬ ਕਿ ਸਿਰੇ ਕੁਛ ਵੀ ਨਹੀਂ ਸੀਗਾ, ਖਾਲੀ ਪਿਆ ਸੀਗਾ ਬੀਚ ਪੂਰਾ, ਅਤੇ ਹੁਣ ਇੱਥੇ ਭਰ ਗਈ ਹੈ ਦੁਨੀਆ। ਤਕਰੀਬਨ ਨਾ ਇੱਥੇ 50,000 ਤੋਂ ਦੁਨੀਆ ਉੱਪਰ ਆਉਂਦੀ ਹੈ ਇੱਥੇ ਦੁਨੀਆ ਇੱਕ ਦਿਨ ਦੇ ਅੰਦਰ, ਅਤੇ ਸਭ ਤੋਂ ਵੱਡਾ ਬੀਚ ਹੈ। ਮਤਲਬ ਕਿ ਜਿੰਨੀ ਦੁਨੀਆ ਇੱਥੇ ਹੈ ਨਾ, ਇੰਨੀ ਹੀ ਪਰਲੀ ਸਾਈਡ ਹੈ, ਇੰਨੀ ਉੱਧਰ ਵਾਲੀ ਸਾਈਡ ਹੈ। ਇਹ ਤਾਂ ਤੁਹਾਨੂੰ ਖਾਲੀ ਲੱਗ ਰਿਹਾ ਵੀ ਤੁਹਾਨੂੰ ਹਾਨਾ ਦੁਨੀਆ, ਇਹ ਉਹ ਦੇਖੋ ਕਿੰਨੀ ਪੋਲਿਊਸ਼ਨ ਇੱਥੇ ਖੜਾ ਆ, ਬਹੁਤ ਜ਼ਿਆਦਾ ਦੇਖ ਸਕਦੇ ਹੋ ਮੇਰੇ ਵੀਰੋ। ਹਾਲੀ ਕੁਛ ਦੁਕਾਨਾਂ ਖੁੱਲੀਆਂ ਵੀ ਨਹੀਂ ਇੱਥੇ ਯਾਰ, ਕਿਉਂਕਿ ਅੱਧਿਆਂ ਨੂੰ ਤਾਂ ਹਲੀ ਪਤਾ ਹੀ ਨਹੀਂ ਹੈ ਕਿ ਦੇਖ ਲਓ ਹਲੀ ਦੁਪਹਿਰ ਦੇ 12-1 ਵਜੇ ਖੁੱਲ੍ਹਿਆ ਆ ਮੇਰੇ ਹਿਸਾਬ ਨਾਲ, 12-1 ਤੋਂ ਪਹਿਲਾਂ ਹੀ ਬਾਅਦ ਖੁੱਲ੍ਹਿਆ ਹੈ। ਅਤੇ
इन्नी छेती बंदे आ भी गए। पानी की लहरां बहुत तेज ने यार हुण। ठीक है जी, ये लाइफ वास्ते रखा, लाइफ जैकट वास्ते जो कोई डुब जाता है। ये मुंडे खड़े हुए स्कूटी जेडे लाइफ गार्ड वास्ते पुलिस देने। ठीक है जी, ड्यूटी लाई हुई इन्हों की जो कि चंगे तरीके जान देना। यह देखो दुनिया कि फॉरनर भी इतने आए हुए हैं। फॉरनर तो आते ही आते हैं यार, सब तो ज़्यादा फॉरनर बहुत यार इतने यार, सब तो ज़्यादा। ओ नहीं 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 सॉरी भाई, फोटो खिंच रहा है ये तो फिर आप कैंसल करता इन्हों का, आप पिछों निकल के चल गए। यह देखो दुनिया देखो यार, बहुत है यार, मतलब कि भरया पिया पूरा बीच यार, तो पानी बहुत यार तेज है, बहुत ज़्यादा तेज है। ठीक है जी, रात का टाइम हो गया इतने हूँ, जो कि लाइटा बल गई हूँ पूरी, देख रहे हो तुम। इनू कहते मेरे वीरों मरीना बीच है। इतने देखो मच्छियों को किदा रंग ला के रखे इन्होंने, मसाला ला के खाते तो है नहीं, पर आप दिखा दें तुम। ठीक है जी, तो दुनिया बहुत आई हुई है यार। भाई ने बड़ी मेहनत नाल बनाया घर, घर के मच्छी इसका नाम क्या रखा है, नहीं नाम भी रखा होगा कोई, नहीं शाक तो मच्छी का नाम हो गया, इसका नाम ही रखा कोई मीना टीना मैं कुछ ऐसा पंजाबी शार्प, पंजाबी शार्प लाडो, इसका नाम है लाडो। अब लाडो को देखना भी बहा के लेके जाएगा। ठीक है, ये मच्छी बनी है, ये भाई ने बनाई है, देखो ये बंदे के हाथ की बनी है मच्छी है। ठीक है, इसका नाम है लाडो, ये भाई ने रखता नाम लाडो। ठीक है, पानी नहीं आया यार मच्छी के लिए, सेफ जगह में बनाई है, सेफ जगह में बना रखी है आपने। बहुत ही ज़्यादा लंबी बीच यार है, देख रहे हो पानी दुनिया भर का, इतने मुक्कन का नाम ही नहीं है। बाकी आप हम फ्रंट वाली साइड पर जाने, कुछ खाने पीने, तो बाकी तुम बाजार दिखाने इतने का जो कि इतने का हलचल हैगी है। ठीक है, मेन बाजार जरा इतने बनाया हुआ इन्होंने, ये देख रहे एक बार अभी पानी बहुत तेज है यार, बहुत ज़्यादा। इस टाइम ज्यों ज्यों रात हो जाती है दुनिया आई जाती है, बढ़ी जाती दुनिया इतने आके। आप लगी है भुख तो आप खाने हूँ समोसा, खाइए समोसा ही खाने, आप देख लेना की है। पकौड़े पुछते हैं उन्होंने को, पकौड़े है कि नहीं गोभी के, समोसे तो उन्होंने को ठीक ठाक ही। गोभी का पकौड़ा है करना एक प्लेट है, एक प्लेट नाल दी नाल ताजे ताजे कटी जाते हैं। देखो ये अपने वाले मेरे वीरो
ਪਕੌੜੇ ਔਰ ਬੀਚ ਦੇ ਕੋਲ ਬੈਠ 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 ਥੈਂਕ ਯੂ ਬਹੁਤ ਸਵਾਦ ਹੈ ਯਾਰ ਰੌਣਕ ਵਧੀ ਜਾਂਦੀ ਆ ਹੁਣ ਜਿਉਂ ਜਿਉਂ ਹਨੇਰਾ ਪਈ ਜਾਂਦਾ ਆਪਣੇ ਫੋਨ ਦੀ ਬੈਟਰੀ ਲੋਅ ਹੋ ਚੁੱਕੀ ਹੈ ਯਾਰ ਉਹ ਕਿ ਪਤਾ ਆਪਾਂ ਨੂੰ ਇੱਥੇ ਹੀ ਐਂਡ ਕਰਨਾ ਪਵੇ ਬਲੌਗ ਦਾ ਦੇਖਦੇ ਹਾਂ ਆਪਾਂ ਜੇ ਫੋਨ ਨੇ ਸਾਥ ਦਿੱਤਾ ਆਪਣਾ ਬਾਕੀ ਖਾ ਸਕਦੇ ਪਕੌੜੇ ਬੀਚ 'ਤੇ ਬਹੁਤ ਸਵਾਦ ਹੈ ਗਰਮ ਬਹੁਤ ਨਾ ਪਰ ਯਾਰ ਫਿਰ ਉਹ ਵਲੌਗ ਨੂੰ ਇੱਥੇ ਐਂਡ ਕਰਨਾ ਪੈਣਾ ਕਿਉਂਕਿ ਮੇਰੇ ਫੋਨ ਦੀ ਬੈਟਰੀ ਹੋ ਗਈ ਹੈ 6% ਅਤੇ ਫੋਨ ਡੈੱਡ ਹੋ ਜਾਣਾ ਆ ਅਤੇ ਆਪਣਾ ਹੁਣ ਵਲੌਗ ਇੱਥੇ ਐਂਡ ਕਰਦੇ ਹਾਂ ਜੇ ਆਪਣਾ ਫੋਨ ਚਾਰਜ ਹੋਣ ਦਾ ਬੰਦੋਬਸਤ ਬਣਿਆ ਤਾਂ ਆਪਾਂ ਹੋਰ ਵੀ ਵਲੌਗ ਬਣਾਵਾਂਗੇ ਨਹੀਂ ਤਾਂ ਫਿਰ ਵੀਰੋ ਦੇਖਦੇ ਹਾਂ ਅੱਗੇ ਜਾ ਕੇ ਅਤੇ ਹੁਣ ਦੇ ਲਈ ਇਹ ਐਪੀਸੋਡ ਇੱਥੇ ਖਤਮ ਕਰਦੇ ਹਾਂ ਮਰੀਨਾ ਬੀਚ ਦਾ ਜੋ ਅਸੀਂ ਤੁਹਾਨੂੰ ਅੰਦਰ ਜਾ ਕੇ ਦਿਖਾ ਦਿੱਤਾ ਆ ਕਿਉਂਕਿ ਪਹਿਲਾਂ ਕੀ ਸੀਗਾ ਪਹਿਲਾਂ ਜਾਣ ਨਹੀਂ ਦੇ ਰਹੇ ਸੀਗੇ ਸਾਈਕਲੋਨ ਦੇ ਕਾਰਨ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਆਪਾਂ ਹੁਣ ਆ ਚੁੱਕੇ ਹਾਂ ਬਹੁਤ ਪਿੱਛੇ ਯਾਰ ਪੂਰੀਆਂ ਲਾਈਟਾਂ ਨੇ ਠੀਕ ਆ ਜੀ ਆਪਾਂ ਹੁਣ ਰੋਡ 'ਤੇ ਜਾ ਰਹੇ ਹਾਂ ਅਤੇ ਜੇ ਬਣੀ ਗੱਲ ਤਾਂ ਤੁਹਾਨੂੰ ਅੱਗੇ ਵਲੌਗ ਦਿਖਾਵਾਂਗੇ ਹੋਰ ਦੇ ਨਹੀਂ ਤਾਂ ਫਿਰ ਇੱਥੇ ਹੀ ਖਤਮ ਕਰਾਂਗੇ ਠੀਕ ਆ ਜੀ ਤੋ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ ਹੁਣ ਦੇ ਲਈ ਸਤਿ ਸ਼੍ਰੀ ਅਕਾਲ ਅਤੇ ਵਧੀਆ ਲੱਗਿਆ ਤਾਂ ਵੀਰੋ ਲਾਈਕ ਕਮੈਂਟ ਐਂਡ ਸ਼ੇਅਰ ਠੋਕ ਦਿਓ ਮੇਰੇ ਵੀਰੋ ਠੀਕ ਆ ਜੀ ਓਕੇ ਜੀ ਸਤਿ ਸ਼੍ਰੀ ਅਕਾਲ ਇਹ ਵਿਊ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਰੋਡ ਦੇ ਨਾਲ ਵਾਲੀ ਮਾਰਕੀਟ ਦਾ ਵਿਊ ਹੈ ਅਤੇ ਇੱਕ ਇਸ ਤੋਂ ਪਰਲੀ ਸਾਈਡ ਮਾਰਕੀਟ ਹੈਗੀ ਉਹ ਬਹੁਤ ਲੰਬੀ ਹੈਗੀ ਹੈ ਪਰ ਆਪਣੇ ਕੋਲ ਟਾਈਮ ਘੱਟ ਹੋਣ ਦੇ ਕਾਰਨ ਅਤੇ ਫੋਨ ਦੀ ਬੈਟਰੀ ਲੋਅ ਹੋਣ ਦੇ ਕਾਰਨ ਆਪਾਂ ਉੱਧਰ ਨਾ ਜਾ ਪਾਏ ਅਤੇ ਕੋਈ ਗੱਲ ਨਹੀਂ ਜੇ ਆਪਣਾ ਦੂਸਰੀ ਵਾਰ ਚੱਕਰ ਲੱਗਿਆ ਤਾਂ ਆਪਾਂ ਤੁਹਾਨੂੰ ਪੱਕਾ ਦਿਖਾਵਾਂਗੇ ਕਿਉਂਕਿ ਆਪਣਾ ਕੰਮ ਹੀ ਘੁੰਮਣਾ ਫਿਰਨਾ ਆ ਕੀ ਪਤਾ ਰੱਬ ਦੀ ਫਿਰ ਮਿਹਰ ਹੋਵੇ ਤਾਂ ਆਪਾਂ ਫਿਰ ਇੱਥੇ ਚੇਨਈ ਆਈਏ ਠੀਕ ਹੈ ਜੀ ਅਤੇ ਬਾਕੀ ਆਪਣੇ ਚੈਨਲ ਨੂੰ ਲਾਈਕ ਕਮੈਂਟ ਐਂਡ ਸ਼ੇਅਰ ਕਰਿਓ ਮੇਰੇ ਵੀਰੋ ਜੇ ਵਧੀਆ ਲੱਗਿਆ ਤਾਂ ਇਹ ਹੈਗੀ ਹੈ ਪਾਰਕਿੰਗ ਅਤੇ ਹੁਣ ਆਪਾਂ ਜਾ ਰਹੇ ਹਾਂ ਰੋਡ ਵਾਲੀ ਸਾਈਡ 'ਤੇ ਠੀਕ ਹੈ ਜੀ ਇਹ ਆ ਗਿਆ ਆਪਣਾ ਮੇਨ ਰੋਡ ਵਾਲਾ ਜਿਹੜਾ ਮੇਨ ਰੋਡ 'ਤੇ ਜਾਂਦੇ ਆ ਠੀਕ ਹੈ ਜੀ ਬਾਕੀ ਬਾਏ ਬਾਏ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੀਰਾਂ ਨੂੰ